ਉਹ ਚਾਕਲੇਟੀ ਕਿਤੇ ਜਾ ਰਹੇ ਬੜੀ ਬ੍ਰਿਟਿਸ਼ ਕੱਟ ਕਰਾਈ ਆ ਜਿਹੜਾ ਸਵਾਦ ਹੈ ਸਾਰੀ ਦੁਨੀਆ ਯੂਕੇ ਜਾਣੀ ਪਈ ਹੈ ਠੀਕ ਹੈ ਤਾਂ ਮਾੜਾ ਦਿਲ ਆ ਵੀ ਮੈਂ ਵੀ ਯੂਕੇ ਵਾਸਤੇ ਅਪਲਾਈ ਕਰਾਂ ਜੇ ਅਪਲਾਈ ਕੀਤਾ ਨੇ ਬ੍ਰਿਟਿਸ਼ ਕਾਰਡ ਪਹਿਲੇ ਕਰਾਇੰਦੀ ਏ ਉਹ ਜਿਹੜਾ ਸਵਾਦ ਹੈ ਮਾੜਾ ਇੱਕ ਰਿਸ਼ਤੇਦਾਰ ਹੀ ਯੂਕੇ ਤਾਂ ਮੈਂ ਤੱਕੇ ਆਇਆ ਹੁਣ ਸੀ ਹੁਣੇ ਫੋਨ ਮਾਰਦਾ ਤਾਂ ਤੱਕੇ ਹਫ਼ਤਿਆਂ ਦੇ ਅੰਦਰ ਉਹ ਮਾੜਾ ਕੰਮ ਕਰਾ ਛੁੜੇਗਾ ਉਹ ਚਕਲੇਟੀ ਕੁਸਾ ਵੀ ਰਿਸ਼ਤੇਦਾਰ ਹੈ ਕਿ ਨਹੀਂ ਆਣਾ ਹੋਰ ਜਿਸ ਮਰਜ਼ੀ ਕੀ ਆਖ ਉਹ ਜਿਹੜਾ ਸਵਾਦ ਹੈ ਤੂੰ ਪਾਗਲ ਹੈ ਉਹ ਮੇਰਾ ਬਹੁਤ ਅਜ਼ੀਜ਼ ਹੀ ਤੱਕ ਮੈਂ ਅਸੀਂ ਕਾਲ ਕਰਨਾ ਤਾਂ ਉਸ ਤੱਕ ਇੰਨਾ ਮਿੰਟਾਂ 'ਚ ਮਾੜਾ ਅਪਲਾਈ ਕਰ ਛੁੜਨੀ ਇਹ ਮੰਨਣਾ ਤਾਂ ਅਜ਼ਮਾਇ ਤੱਕ ਹੀ ਐਵੇਂ ਮਾਰਦਾ ਦਿਮਾਗ ਖਰਾਬ ਕਰਦਾ ਇਹ ਚਾਹਣੀ ਨਹੀਂ ਮੈਂ ਯੂਕੇ ਜਾਂ ਹੁਣੇ ਮੈਂ ਆਪਣੇ ਦੋਸਤਾਂ ਹੀ ਕਾਲ ਮਾਰਦਾ ਪੇਪਰ ਸੈਂਡ ਕਰਨਾ ਕਿਸਾ ਉਹ ਮਾੜਾ ਵੀਜ਼ਾ ਅਪਲਾਈ ਕਰਦਾ हेलो अस्सलाम वालेकुम राय साहब ओ क्या हाल है चकलेटी वे बोलना जी वालेकुम सलाम अल्लाह ना शुक्र है जनाब आज किस तरह याद किता है ओ राय जी तुसा ही नहीं याद करना तो कुसी याद करना तुसा ओ भरा आदमी मेरे ओ जनाब हुक्म करो जी हुक्म करो हुक्म नहीं जी भाई ने अगे अर्ज है भाइयां ही हुक्म कर सकदे हां असां जी दसो ने दसो ना ओ राय जी सारे बंदे यूके जाने पे तो मैं आख्या भी भाई की आखा तो माड़ा वीजा भी यूके ना अप्लाई कर छोड़ा तो मैं भी यूके आवना जाना अच्छा तो तुसा ना यूके ना प्रोग्राम बन गया तो यूके आवना चाहने हो तुसा ओ जी जी राय जी यूके आवना जाना तो मैं ब्रिटिश कट भी करा बैठा तो इत्थे पूरे इलाके रोला पै गया ਵੀ ਚਕਲੇਟੀ ਜਿਹੜਾ ਯੂਕੇ ਜੂਲਾ ਅੱਛਾ ਚਕਲੇਟੀ ਸਾਹਿਬ ਤੁਸੀਂ ਯੂਕੇ ਆਉਣਾ ਚਾਹਣੇ ਹੋ ਲੇਕਿਨ ਯੂਕੇ ਆਉਣੇ ਤੋਂ ਪਹਿਲੇ ਨੇ ਮੇਰੀਆਂ ਚੰਦ ਇੱਕ ਗੱਲਾਂ ਜਿਹੜੀਆਂ ਨੇ ਉਹ ਜ਼ਿਹਨਾਂ 'ਚ ਰੱਖਣੀਆਂ ਹਨ ਕਿ ਗੱਲ ਇਸ ਤਰ੍ਹਾਂ ਨਹੀਂ ਹੈ ਕਿ ਤੁਸੀਂ ਯੂਕੇ ਆ ਤਾਂ ਜਾਓਗੇ ਲੇਕਿਨ ਇੱਥੇ ਆ ਗਏ ਤੁਸੀਂ ਆਪਣਾ ਫਿਊਚਰ ਕਿਸ ਤਰ੍ਹਾਂ ਬਣਾਓਗੇ ਚਕਲੇਟੀ ਸਾਹਿਬ ਗੱਲ ਇਸ ਤਰ੍ਹਾਂ ਨਹੀਂ ਹੈ ਕਿ ਯੂਕੇ ਬੰਦਾ ਪੁੱਜ ਆਉਣਾ ਵੈ ਲੇਕਿਨ ਮੁੜ ਕੇ ਇੱਥੇ ਰਹਿਣਾ ਜਿਹੜਾ ਉਹ ਬਹੁਤ ਜ਼ਿਆਦਾ ਮੁਸ਼ਕਲ ਹੈ ਕਿਉਂਕਿ ਇੱਥੇ ਟੈਕਸ ਬਹੁਤ ਹਨ ਔਰ ਖਰਚੇ ਬਹੁਤ ਹਨ ਜਿਤਨੀ ਤੁਸਾਂ ਨੇ ਪੇ ਹੋਣੀ ਹੈ ਸਮਝੋਗੇ ਅੱਧਾ ਟੈਕਸ ਹੀ ਨਿਕਲ ਜਾਣਾ ਤਾਂ ਬੰਦਾ ਕਿਆ ਬਚਾਉਣਾ ਪਿੱਛੇ ਮੀ ਇਹ ਦੱਸੋ ਉਹ ਜਨਾਬ ਅਸੀਂ ਪੁੱਛੋ ਨਾ ਅਸੀਂ ਇੱਥੇ 10 ਸਾਲ ਹੋ ਗਏ ਨੇ ਯੂਕੇ ਵਿੱਚ ਲੇਕਿਨ ਅਸਾਂ ਕਿਆ ਬਣਾਇਆ ਅੱਜ ਤੱਕ ਯਕੀਨ ਕਰੋ ਘਰ ਵਾਲਿਆਂ ਤੋਂ ਦੂਰ ਹਾਂ ਪਾਕਿਸਤਾਨ ਤੋਂ ਦੂਰ ਹਾਂ ਪਾਕਿਸਤਾਨੀ ਜ਼ਿੰਦਗੀ ਅਸੀਂ ਇਤਨੀ ਯਾਦ ਆਉਣੀ ਹੈ ਯਕੀਨ ਕਰੋ ਰਾਤੀ ਸੈਣਿਆਂ ਦਾ ਅੱਖਾਂ ਨੇ ਅੱਗੇ ਪਾਕਿਸਤਾਨ ਆਉਣਾ ਪਾਕਿਸਤਾਨ ਦੀਆਂ ਯਾਦਾਂ ਆਉਣੀਆਂ ਸਾਰਾ ਕੁਝ ਆਉਣਾ ਇੱਥੇ ਕਿਆ ਹੈ ਯੂਕੇ ਵਿੱਚ ਇੱਥੇ ਕੋਈ ਚੀਜ਼ ਨਹੀਂ ਸਮਝੋ ਗੱਲ ਬਿਜ਼ੀ ਲਾਈਫ ਹੈ ਬਿਜ਼ੀ ਰੂਟੀਨ ਹੈ ਹਰ ਬੰਦਾ ਆਪਣੇ ਕੰਮ ਵਿੱਚ ਮਸਰੂਫ ਉਸੇ ਕੋਲ ਟਾਈਮ ਹੀ ਨਹੀਂ ਕੋਈ ਜ਼ਿੰਦਗੀ ਨਹੀਂ ਇੱਥੇ ਨਹੀਂ ਤੱਕ ਚਕਲੇਟੀ ਯਾਰਾ ਤੂੰ ਹੁਣ ਇਤਨਾ ਪੈਸਾ ਲਾ ਗਿਆ ਤੂੰ ਯੂਕੇ ਆਵੇਂਗਾ ਠੀਕ ਹੈ ਯੂਕੇ ਆ ਗਿਆ ਤੂੰ ਕਿਆ ਕਰ ਰਹੇ ਨੇ ਨਾ ਮੈਂ ਦੱਸ ਕਿਆ ਕਰ ਰਹੇ ਸੀ ਇੱਥੇ ਤੁਸੀਂ ਟੈਕਸ ਦੇਣੇ ਪਵਣਗੇ ਹੋਰ 100 ਮਾਮਲਾਤ ਹੋਣੇ ਉਹ ਜ਼ਿੰਦਗੀ ਪਾਗਲ ਆਦਮੀ ਪਾਕਿਸਤਾਨ ਨਹੀਂ ਹੈ ਪਾਕਿਸਤਾਨ ਨਹੀਂ ਜਿੰਨਾ ਖਰਚਾ ਤੂੰ ਇੱਥੇ ਕਰੇਗਾ ਯੂਕੇ ਵਿੱਚ ਉਤਨਾ ਤੂੰ ਪਾਕਿਸਤਾਨ ਵਿੱਚ ਕੋਈ ਬਿਜ਼ਨਸ ਕਰ ਰਹੀ ਉਹ ਜੀ ਜੀ ਰਾਜ ਜੀ ਇਹ ਗੱਲ ਤਾਂ ਤੁਹਾਨੂੰ ਠੀਕ ਆਖੀ ਹੈ ਜਿਤਨੇ ਪੈਸੇ ਤੂੰ ਇੱਥੇ ਯੂਕੇ ਆਪਣੇ ਵਿੱਚ ਲਾਣੇ ਨਾ ਉਤਨੇ ਪੈਸੇ ਤੂੰ ਪਾਕਿਸਤਾਨ ਵਿੱਚ ਲਾ ਠੀਕ ਹੈ ਇੱਕ ਸਕੂਨੀ ਜ਼ਿੰਦਗੀ ਟੈਨਸ਼ਨ ਫਰੀ ਜ਼ਿੰਦਗੀ ਸਮਝੇ ਹੋ ਗੱਲ ਇੱਥੇ ਆਪਣੇ ਨਾਲ ਕੋਈ ਫਾਇਦਾ ਨਹੀਂ ਇੱਥੇ ਨਹੀਂ ਕੋਈ ਜ਼ਿੰਦਗੀ ਨਹੀਂ ਜ਼ਿੰਦਗੀ ਉੱਥੇ ਨਹੀਂ ਹੈ ਉਹ ਠੀਕ ਹੈ ਰਾਏ ਜੀ ਤਾਂ ਮੈਂ ਇੱਥੇ ਕੋਈ ਪਾਕਿਸਤਾਨ ਵਿੱਚ ਵੀ ਕੋਈ ਆਪਣਾ ਕੰਮ ਲੋੜਨਾ ਹਾਂ ਠੀਕ ਹੈ ਨਾ ਉੱਧਰ ਕੋਈ ਕੰਮ ਕਾਜ ਤਾਂ ਕੋਈ ਇੱਧਰ ਐਵੇਂ ਮਕਸਦ ਕੋਈ ਨਾ ਆਉਣੇ ਨਾ ਮੈਂ ਅੱਛਾ ਮਸ਼ਵਰਾ ਦੇਣਾ ਪਿਆ ਉਹ ਠੀਕ ਹੈ ਰਾਏ ਜੀ ਓਕੇ ਚਲੋ ਸਹੀ ਹੈ ਉਹ ਸ਼ੁਕਰ ਓਏ ਰਾਜੇ ਮਣੀਆਂ ਅੱਖਾਂ ਖੋਲ ਛੁਣੀਆਂ ਐਵੇਂ ਯੂਕੇ ਜਾਣ ਉੱਥੇ ਦਲੀਲ ਹੋਵਾਂ ਉਹ ਸ਼ਹਿਰੀ ਉਹ ਫਰਾਰੀ ਆਂਦੀ ਸੀ ਜਾਂ ਸਰਵਿਸ ਸਟੇਸ਼ਨ ਤੋਂ ਕੋਈ ਉਹ ਰੇਂਜ ਰੋਵਰ ਹੀ ਉੱਥੇ ਗਲਤੀ ਹੈ ਡਰਾਈਵਰ ਲੈ ਵਣ ਗਿਆ ਆਪੇ ਚਲੋ ਠੀਕ ਹੈ ਡਰਾਈਵਰ ਲੈ ਸੀ ਇੱਕ ਗੱਲ ਮੀ ਦੱਸੋ ਆਪੇ ਸੋਖੇ ਹੋ ਗੱਡੀਆਂ ਤੁਸਾਂ ਨਹੀਂ ਇੱਥੇ ਖਲਤੀਆਂ 2 ਵਜੇ ਤੁਸਾਂ ਉੱਠਣੇ ਹੋ ਤਾਂ ਲੋਕੇ ਆਣੇ ਹੋ ਇੱਥੇ ਨਾ ਆਓ ਜ਼ਿੰਦਗੀ ਪਾਕਿਸਤਾਨ ਨਹੀਂ ਹੈ ਉਹ ਸਮਝਿਆ ਕਰਨ ਰਿਸ਼ਤੇਦਾਰ ਇੱਥੇ ਆ ਕੇ ਤਾਂ ਅਸਾਂ ਗੁਜ਼ਰ ਜਾਵਾਂਗੇ